हेलो जी, वेलकम बैक टू द चैनल रमन व्लॉग्स। अज दी वीडियो जड़ी हैगी आ थोड़े वास्ते लैके आया। मैं थोनू दिखाऊंगा कि एडमिंटन दे विच डाउनटाउन किदां दा हैगा। जिहड़े बहुत सारे व्यूअर्स हैगे ने इस वीडियो नू देखण वाले, ओह सोच रहे होणे आ कि असीं BC तों मूव होके एडमिंटन आना आ, जां सोच रहे ने ओंटेरियो तों आना वा, जां किसे ने कितों वी होर आना वा। उहनां दे माइंड दे विच इक गल हुंदी आ कि एडमिंटन दा डाउनटाउन किदां दा होऊगा, क्योंकि वैनकूवर का डाउनटाउन तो ओंटेरियो का डाउनटाउन तुम्हें देखा हुआ, उत्थे बहुत सारे मतलब कि उच्चिया उच्चिया बिल्डिंगा ने, उत्थे दी लाइफ जिहड़ी हैगी आ बिजी लाइफ हैगी आ। तो थोनों इत्थे दा दिखाना चाहना मैं कि एडमिंटन का डाउनटाउन किदां दा हैगा, कि थोनों इत्थे आके शौक ना लगे। राइट, थोनों मैं पहले ही रियलिटी दिखा दिंदा कि इत्थे मेन जिहड़ियां स्ट्रीट जिहड़ियां डाउनटाउन दे विच किहड़ियां हैगियां ने, उत्थे की हुंदा वा। तो मेन इत्थे तुहानू इह वी दस दिंदा कि 3 स्ट्रीट जिहड़ियां मेन हैगियां ने डाउनटाउन दे विच, अज आपां उहनां नूं कवर करांगे, तुहानू दिखाऊंगा उत्थे की हुंदा वा। सो पहली हैगी आ जैसपर एवेन्यू, इत्थे दूजी हैगी आ 104 एवेन्यू, तो तीजी हैगी आ वाइट एवेन्यू। सो यह 3 स्ट्रीट्स तुहानू दिखा के लैके आना मैं, तुहानू दिखाना वा तो इत्थे किदां दे व्यू हैगे ने डाउनटाउन दे विच। तो चलो फिर आपां हुण स्टार्ट करदे आं वीडियो नूं, लैट्स गो। डाउनटाउन की आपां स्ट्रीट दे विच जाण तों पहलां मैं थोनूं डाउनटाउन का व्यू चैक करना वा दूरों की। तो आपां हुण खड़े हाँ, देखो स्ट्रैथन ड्राइव तो 92 स्ट्रीट है ये। तो आपां थोनूं दिखाना, मैं इधरली साइड तों आपां जाने हाँ, तो थोनूं दिखाना एडमिंटन डाउनटाउन का व्यू। आ जाओ, थोनूं चैकआउट कराना, आ जाओ। सो यह हैगा वा एडमिंटन डाउनटाउन का व्यू हैगा है सारा। सो ये सारिया बिल्डिंग्स है ने, जी तुम वो सामने रेड बिल्डिंग देखते पे हो, ये हैगी है इत्थे दी कैनेडा प्लेस दी बिल्डिंग। सो सारी मतलब कि यह गवर्नमेंट दी बिल्डिंग आ, जी सारिया गवर्नमेंट जॉब्स होंदिया ने, जिवें थोनू मैं दस्या सीगा पिछली वीडियो दे विच कि सर्विस कैनेडा दी जॉब्स, या फिर जिहड़े पासपोर्ट आपां इत्थे अपनी एप्लीकेशनस देनियां होंदिया ने, जां आपां सिटीजनशिप वास्ते ओथ सैरेमनी भी करदे आ। सो यही रैड बिल्डिंग दे अंदर सारा हुंदा। जदों मेरी सिटीजनशिप होई सीगी, सो इहदे अंदर ही मेरी ओथ सैरेमनी होई सी, मेरा सिटीजनशिप दा टेस्ट भी इस बिल्डिंग दे अंदर होया सीगा। सो इह इक व्यू हैगा वा, व्यू पॉइंट आ, जे तुसीं इत्थे आणा वा, वधिया पीसफुल जगह हैगी आ इह, ते तुसीं इत्थों दी एडमिंटन डाउनटाउन दा व्यू चैकआउट कर सकते हो। सो जिहड़ा आह सामने ब्रिज हैगा, देखो आह हैगी आ इत्थे दी LRT ट्रेन। सो इह सारे एडमिंटन दे विच चलदी आ, तुहानू डाउनटाउन तक जोड़दी आ इह। सो इहदा नाम हैगा LRT ट्रेन। सो ETS एडमिंटन ट्रांजिट सिस्टम दी इह गवर्नमेंट दी ट्रेन आ, ते इह तुहानूं इक जगह तों दूजी जगह तक लै के जांदी आ। सो ट्रांसपोर्टेशन वास्ते डाउनटाउन दे अंदर जांदी आ इह, तुहानूं रश दे विच जाणा वा तां तुसीं ट्रेन लै के जा सकदे हो डाउनटाउन दे विच। ते हुण मैं खड़ा वां, देखो 91 स्ट्रीट ते स्ट्रैथन ड्राइव ते। पहला थोनू मैं व्यू चैकआउट कराया आ उदों दी, सामने उदी उत्थे खड़े सी आपां आह जगह ते। तो आह जगह ते इत्थे खड़े सी आपां हुण, ते उत्थों मैं तुर के इधर नूं आया वां। ते आह देखो इत्थे हुण स्ट्रैथन ड्राइव ते 91 स्ट्रीट आ, ते इदों दी स्टेयर्स हैगियां ने। तुसीं जे ट्रेल ते थोनू जाणा पसंद हैगा, थोनू एक्सरसाइज़ करना पसंद हैगा, एडमिंटन दे विच बहुत सारियां ट्रेल्स हैगियां ने, ते इत्थे दीआं इदां स्टेयर्स बणियां हुंदियां सारियां, इह वुडन दीआं स्टेयर्स बणियां हुंदियां सारे किते, ते तुसीं एक्सरसाइज़ करनी आ। हजे तां चलो विंटर हैगी आ, हुण समर टाइम आ रहा आ, ते तुसीं इत्थे आ के वी अपना वधिया एक्सरसाइज कर सकदे हो। ते इकल्ली इक्को ही नहीं हैगी, इत्थे बहुत सारियां इदां दीआं ट्रेल्स हैगियां ने। आउण वालीआं वीडियोस च तुहानूं मैं ओह वी दसूंगा कि इत्थे तुसीं ग्रीन स्पेस च कित्थे कित्थे जा सकदे हो, ते तुसीं एक्सरसाइज कित्थे कर सकदे हो, वधिया जगह होर कित्थे कित्थे घूमण वालीआं इत्थे हैगीआं ने। समर दे विच जिहड़ियां एक्सरसाइज करन वालीआं हैगीआं, विंटर च तां इत्थे आउण दा कोई फायदा नहीं हैगा। ते जरूरी नहीं हैगा सिर्फ यही इक्को ही व्यू हैगा वा, मैं तुहानूं इक जगह होर भी दिखा के लैके आना, उत्थों दी इस तों ज़्यादा बैटर व्यू हैगा वा। चलो आपां उत्थे चलदे हां।
ਆਪਾਂ ਆ ਗਏ ਹਾਂ 95 ਸਟਰੀਟ ਅਤੇ ਜੈਸਪਰ ਐਵਨਿਊ 'ਤੇ। ਸੋ ਇਹ ਉਹੀ ਬਿਲਡਿੰਗ ਆ ਜਿਹੜੀ ਤੁਹਾਨੂੰ ਮੈਂ ਦੂਰੋਂ ਦਿਖਾ ਰਿਹਾ ਸੀਗਾ, ਰੈੱਡ ਬਿਲਡਿੰਗ ਗਵਰਨਮੈਂਟ ਆਫ ਕੈਨੇਡਾ ਦੀ। ਸੋ ਜਿੱਥੇ ਸਾਰੇ ਪਾਸਪੋਰਟ ਬਣਦੇ ਆ, ਸਰਵਿਸ ਕੈਨੇਡਾ ਦਾ ਆਫਿਸ ਵੀ ਇਹਦੇ ਅੰਦਰ ਹੀ ਆ, ਅਤੇ ਓਥ ਸੈਰੇਮਨੀ ਹੁੰਦੀ ਹੈ ਜਦੋਂ ਆਪਾਂ ਸਿਟੀਜ਼ਨਸ਼ਿਪ ਅਪਲਾਈ ਕਰਦੇ ਹਾਂ। ਅਤੇ ਤੁਹਾਨੂੰ ਬਾਹਰੋਂ ਦਿਖਾਇਆ ਸੀਗਾ ਪਹਿਲਾਂ ਮੈਂ ਦੂਜੇ ਪਾਸਿਓਂ ਦੀ, ਅਤੇ ਆਪਾਂ ਹੁਣ ਬਿਲਕੁਲ ਉੱਥੇ ਆ ਗਏ ਹਾਂ। ਸੋ ਇਹ ਡਾਊਨਟਾਊਨ ਦੇ ਅੰਦਰ ਆ। ਸੋ ਜੈਸਪਰ ਐਵਨਿਊ ਤੁਹਾਨੂੰ ਦੱਸਿਆ ਸੀ ਜਿਵੇਂ ਕਿ ਮੇਨ ਹੈਗਾ ਇੱਥੇ। ਸੋ ਜੈਸਪਰ ਐਵਨਿਊ ਸਾਰਾ ਤੁਹਾਨੂੰ ਮੈਂ ਕਰਾਊਂਗਾ, ਟੂਰ ਕਰਾਊਂਗਾ ਇਹਦੇ 'ਤੇ, ਕਿਹੜੇ ਕਿਹੜੇ ਕਿੱਦਾਂ ਦੀ ਸਟਰੀਟ ਹੈਗੀ ਆ ਇਹ। ਸੋ ਇੱਥੇ ਸਾਰੇ ਮੇਨ ਗਵਰਨਮੈਂਟ ਬਿਜ਼ਨਸ ਜਿਹੜੇ ਨੇ, ਗਵਰਨਮੈਂਟ ਔਰਗਨਾਈਜੇਸ਼ਨ ਸਾਰੀਆਂ, ਸੋ ਇਸੇ ਰੋਡ 'ਤੇ ਹੈਗੀਆਂ ਨੇ, ਇਸੇ ਐਵਨਿਊ 'ਤੇ ਹੈਗੀਆਂ ਨੇ। ਤੁਹਾਨੂੰ ਮੈਂ ਅੰਦਰੋਂ ਜਾ ਕੇ ਚੈੱਕ ਆਊਟ ਕਰਾਉਣਾ ਕਿ ਇਹਦੇ ਅੰਦਰ ਕਿੱਦਾਂ ਦਾ ਹੈਗਾ। ਚਲੋ ਆ ਜਾਓ ਫਿਰ। ਸੋ ਆਪਾਂ ਹੁਣ ਹੈਗੇ ਹਾਂ ਜੈਸਪਰ ਐਵਨਿਊ 'ਤੇ, ਅਤੇ ਹੁਣ ਆਪਾਂ ਜਾ ਰਹੇ ਹਾਂ ਜੈਸਪਰ ਐਵਨਿਊ ਦੇ ਉੱਤੇ। ਸੋ ਇਹ ਦੇਖੋ, ਇਹ ਮੇਨ ਬਿਲਡਿੰਗ ਆ, ਤੁਹਾਨੂੰ ਮੈਂ ਜਿਵੇਂ ਦਿਖਾਇਆ ਕੈਨੇਡਾ ਪਲੇਸ ਦੀ, ਜਿੱਥੇ ਗਵਰਨਮੈਂਟ ਆਫਿਸ ਹੈਗਾ ਇਹ। ਸੋ ਇਸੇ ਸਾਰੀ ਰੋਡ ਦੇ ਉੱਤੇ ਸਾਰੇ ਬਿਜ਼ਨਸ ਹੈਗੇ ਨੇ, ਗਵਰਨਮੈਂਟ ਔਰਗਨਾਈਜੇਸ਼ਨਸ ਹੈਗੀਆਂ ਨੇ। ਸੋ ਇੱਧਰਲੋਂ ਪਾਸੋਂ ਤੁਸੀਂ ਦੇਖੋ, ਇਹ ਉਹੀ ਬਿਲਡਿੰਗ ਸੀ ਜਿਹੜੀ ਤੁਹਾਨੂੰ ਮੈਂ ਦੂਰੋਂ ਦਿਖਾਈ ਸੀਗੀ। ਸੋ ਇਹ ਆ ਕੈਨੇਡਾ ਪਲੇਸ। ਸੋ ਇੱਥੇ ਐਡਰੈਸ ਵੀ ਲਿਖਿਆ ਹੋਇਆ ਇਸ ਜਗ੍ਹਾ ਦਾ, ਦੇਖੋ ਕੈਨੇਡਾ ਪਲੇਸ 9700 ਜੈਸਪਰ ਐਵਨਿਊ। ਸੋ ਦੇਖੋ ਇੱਥੇ ਲਿਖਿਆ ਹੋਇਆ ਕਿ ਗਵਰਨਮੈਂਟ ਆਫ ਕੈਨੇਡਾ ਦੀ ਬਿਲਡਿੰਗ ਹੈਗੀ ਆ ਇਹ, ਤੁਹਾਨੂੰ ਅੰਦਰੋਂ ਜਾ ਕੇ ਦਿਖਾ ਕੇ ਲੈ ਕੇ ਆਉਣਾ ਹੁਣ। ਚਲੋ, ਸੋ ਹੁਣ ਆਪਾਂ ਆ ਗਏ ਹਾਂ ਕੈਨੇਡਾ ਪਲੇਸ ਬਿਲਡਿੰਗ ਦੇ ਬਿਲਕੁਲ ਅੰਦਰ, ਜਿਹੜੀ ਗਵਰਨਮੈਂਟ ਬਿਲਡਿੰਗ ਤੁਹਾਨੂੰ ਮੈਂ ਦੱਸਿਆ ਆ। ਸੋ ਤੁਹਾਨੂੰ ਇਹਦੇ ਵਿੱਚ ਆਫਿਸਿਸ ਦਿਖਾਉਣਾ ਵਾ, ਇਹਦੇ ਵਿੱਚ ਪਾਸਪੋਰਟ ਆਫਿਸ ਵੀ ਹੈਗਾ ਆ, ਅਤੇ ਸਰਵਿਸ ਕੈਨੇਡਾ ਵੀ ਹੈਗਾ, ਅਤੇ IRCC ਇਮੀਗ੍ਰੇਸ਼ਨ ਰਿਫਿਊਜੀ ਦਾ ਆਫਿਸ ਹੈਗਾ, ਜਿੱਥੇ ਤੁਸੀਂ ਆਪਣਾ ਸਿਟੀਜ਼ਨਸ਼ਿਪ ਦਾ ਟੈਸਟ ਵੀ ਦੇਣਾ ਹੁੰਦਾ ਆ, ਅਤੇ ਤੁਹਾਡਾ ਇੱਥੇ ਹੀ ਸੈਰੇਮਨੀ ਹੁੰਦੀ ਆ ਸਿਟੀਜ਼ਨਸ਼ਿਪ ਦੀ, ਜਿੱਥੇ ਮੇਰੀ ਵੀ ਹੋਈ ਸੀਗੀ। ਅਤੇ ਇਹੀ ਬਿਲਡਿੰਗ ਦੇ ਵਿੱਚ ਮੇਰਾ ਵੀ ਹੈੱਡ ਆਫਿਸ ਹੈਗਾ, ਜਿੱਥੇ ਮੈਂ ਕੰਮ ਕਰਦਾ ਹਾਂ। ਸੋ ਉਹ ਬਿਲਕੁਲ ਉੱਪਰ ਹੈਗਾ ਆ, ਮੈਂ ਇੱਥੇ 2-3 ਵਾਰੀ ਆਇਆ ਹਾਂ, ਕਿਉਂਕਿ ਮੇਰਾ ਜਿਹੜਾ ਕੰਮ ਹੁੰਦਾ ਵਰਕ ਫਰੋਮ ਹੋਮ ਹੀ ਹੁੰਦਾ ਆ, ਅਤੇ ਪਰ ਮੇਰਾ ਜਿਹੜਾ ਹੈੱਡ ਆਫਿਸ ਆ ਜਿੱਥੋਂ ਦੀ ਮੈਂ ਕੰਮ ਕਰਦਾ ਵਾਂ, ਸੋ ਇਸੇ ਬਿਲਡਿੰਗ ਦੇ ਵਿੱਚੋਂ ਹੀ ਹੈਗਾ। ਅਤੇ ਤੁਹਾਨੂੰ ਦਿਖਾਉਣਾ ਹੁਣ ਇੱਥੇ ਸਰਵਿਸ ਕੈਨੇਡਾ ਕਿੱਥੇ ਹੈਗਾ ਵਾ, ਅਤੇ ਚਲੋ ਆ ਜਾਓ ਇੱਧਰਲੇ ਪਾਸੇ। ਸੋ ਹੁਣ ਤੁਸੀਂ ਮੇਰੇ ਪਿੱਛੇ ਦੇਖਦੇ ਪਏ ਹੋ ਜਿਵੇਂ ਕਿ ਉੱਥੇ ਲਿਖਿਆ ਹੋਇਆ ਇਮੀਗ੍ਰੇਸ਼ਨ ਰਿਫਿਊਜੀ ਐਂਡ ਸਿਟੀਜ਼ਨਸ਼ਿਪ ਕੈਨੇਡਾ। ਸੋ ਇੱਥੇ ਇਹ ਇਮੀਗ੍ਰੇਸ਼ਨ ਦਾ ਆਫਿਸ ਹੈਗਾ ਆ, ਅਤੇ ਇੱਥੋਂ ਹੀ ਜਿਹੜੇ ਤੁਹਾਨੂੰ ਵਰਕ ਪਰਮਿਟ, ਸਟੱਡੀ ਪਰਮਿਟ ਇਸੇ ਬਿਲਡਿੰਗ ਦੇ ਵਿੱਚੋਂ ਇਸ਼ੂ ਹੁੰਦੇ ਨੇ। ਅਤੇ ਉਸ ਤੋਂ ਬਾਅਦ ਤੁਹਾਡੀ ਜਿਹੜੀ ਸੈਰੇਮਨੀ ਹੁੰਦੀ ਹੈ, ਜਦੋਂ ਤੁਸੀਂ ਟੈਸਟ ਦਿੰਦੇ ਹੋ ਸਿਟੀਜ਼ਨਸ਼ਿਪ ਦਾ, ਤੁਸੀਂ ਆਪਣਾ ਪਾਸਪੋਰਟ ਲੈਣਾ ਹੁੰਦਾ ਕੈਨੇਡਾ ਦਾ, ਅਤੇ ਉਹਦੀ ਵੀ ਸੈਰੇਮਨੀ ਜਿਹੜੀ ਹੁੰਦੀ ਆ ਉਹ ਇੱਥੇ ਹੁੰਦੀ ਹੈ। ਸੋ ਉਹਦਾ ਇੱਕ ਅਲੱਗ ਰੂਮ ਹੈ। ਸੋ ਅੱਗੇ ਤੁਸੀਂ ਦੇਖ ਸਕਦੇ ਹੋ ਇੱਥੇ ਇਮੀਗ੍ਰੇਸ਼ਨ ਦਾ ਹੈਗਾ ਸੈਰੇਮਨੀ ਦਾ ਰੂਮ ਇਹਨਾਂ ਨੇ ਅਲੱਗ ਬਣਾਇਆ ਹੋਇਆ। ਸੋ ਇਹਦੇ ਅੰਦਰ ਜਾ ਕੇ ਤੁਹਾਡੀ ਸੈਰੇਮਨੀ ਹੁੰਦੀ ਆ। ਸੋ ਜਿਵੇਂ ਕਿ ਤੁਸੀਂ ਦੇਖਿਆ ਕਿ ਮੇਰੀ ਜਿਹੜੀ ਸੈਰੇਮਨੀ ਰੂਮ ਸੀਗਾ, ਜਿੱਥੇ ਮੈਂ ਸਿਟੀਜ਼ਨਸ਼ਿਪ ਦੀ ਆਪਣੀ ਸੈਰੇਮਨੀ ਹੋਈ ਸੀਗੀ, ਉਹ ਇੱਧਰਲੇ ਪਾਸੇ ਸੀਗਾ, ਅਤੇ ਹੁਣ ਮੇਰੇ ਜਿਹੜੇ ਪਿਛਲੇ ਪਾਸੇ ਤੁਸੀਂ ਦੇਖ ਰਹੇ ਹੋ ਸਰਵਿਸ ਕੈਨੇਡਾ ਦਾ ਆਫਿਸ ਹੈਗਾ। ਸੋ ਇਹਦੇ ਵਿੱਚ ਤੁਹਾਡੇ ਸਿਨ ਨੰਬਰ ਜਿਹੜੇ ਹੁੰਦੇ ਨੇ ਉਹ ਇੱਥੇ ਬਣਦੇ ਨੇ, ਅਤੇ ਜੇ ਤੁਸੀਂ ਆਪਣਾ ਪਾਸਪੋਰਟ ਆਪਣਾ ਰੀਨਿਊ ਕਰਾਉਣਾ ਵਾ, ਜਾਂ ਤੁਸੀਂ ਆਪਣਾ ਪਾਸਪੋਰਟ ਦੀ ਐਪਲੀਕੇਸ਼ਨ ਦੇਣੀ ਆ, ਤੁਸੀਂ ਬਰਥ ਸਰਟੀਫਿਕੇਟ ਬਣਾਉਣਾ ਆਪਣਾ, ਸੋ ਇਹ ਆਫਿਸ ਦੇ ਵਿੱਚੋਂ ਸਾਰਾ ਬਣਦਾ ਆ। ਪਰ ਜੇ ਤੁਸੀਂ ਪਾਸਪੋਰਟ ਆਪਣਾ ਜਲਦੀ ਬਣਵਾਉਣਾ ਆ, ਤਾਂ ਇਹਦੇ ਅੰਦਰ ਇੱਕ ਪਾਸਪੋਰਟ ਆਫਿਸ ਵੀ ਹੈਗਾ, ਤੁਹਾਨੂੰ ਉਹ ਵੀ ਦਿਖਾ ਕੇ ਲੈਣਾ। ਤੁਸੀਂ ਆਪਣੀ ਐਪਲੀਕੇਸ਼ਨ ਉੱਥੇ ਦਿਓਗੇ, ਤੁਹਾਡਾ ਪਾਸਪੋਰਟ ਜਲਦੀ ਬਣਦਾ ਆ। ਚਲੋ ਆਜੋ, ਉਹ ਤੁਹਾਨੂੰ ਦਿਖਾਉਣਾ ਆਜੋ। ਜਿਹੜੀ ਤੁਸੀਂ ਹੁਣ ਮੇਰੇ ਪਿੱਛੇ ਲਾਈਨਅਪ ਦੇਖਦੇ ਪਏ ਹੋ ਇਹ ਹੈਗਾ ਪਾਸਪੋਰਟ ਆਫਿਸ। ਸੋ ਸਾਰੇ ਲੋਕ ਇੱਥੇ ਪਾਸਪੋਰਟ ਬਣਵਾਉਣ ਆਏ ਹੋਏ ਨੇ। ਸੋ ਇਹ ਇਹਨਾਂ ਨੇ ਅਲੱਗ ਆਫਿਸ ਬਣਾਇਆ ਹੋਇਆ ਕੈਨੇਡਾ ਪਲੇਸ ਦੀ ਬਿਲਡਿੰਗ ਦੇ ਵਿੱਚ, ਕਿਉਂਕਿ ਥੋੜ੍ਹੇ ਜਿਹੇ ਤੁਸੀਂ ਸਰਵਿਸ ਕੈਨੇਡਾ ਦੇ ਵਿੱਚ ਐਪਲੀਕੇਸ਼ਨ ਦਿੰਦੇ ਹੋ, ਤੁਹਾਨੂੰ ਇੱਥੇ ਟਾਈਮ ਲੱਗ ਜਾਂਦਾ ਆ। ਸੋ ਇਹ ਡਾਇਰੈਕਟ ਤੁਹਾਡਾ ਪਾਸਪੋਰਟ ਆਫਿਸ ਦੇ ਵਿੱਚ ਐਪਲੀਕੇਸ਼ਨ ਤੁਸੀਂ ਆਪਣੀ ਲਗਾ ਸਕਦੇ ਹੋ, ਤੁਹਾਡਾ ਪਾਸਪੋਰਟ ਜਲਦੀ ਬਣ ਕੇ ਆ ਜਾਂਦਾ ਆ। ਸੋ ਇਹ ਸਾਰੇ ਆਫਿਸ ਕੈਨੇਡਾ ਪਲੇਸ ਬਿਲਡਿੰਗ ਦੇ ਵਿੱਚ ਹੀ ਹੈਗੇ ਨੇ। ਸੋ ਹੁਣ ਆਪਾਂ ਹੈਗੇ ਹਾਂ ਜੈਸਪਰ ਐਵਨਿਊ ਦੇ ਉੱਤੇ। ਸੋ ਇਹ ਸਾਰੀਆਂ ਬਿਲਡਿੰਗਾਂ ਡਾਊਨਟਾਊਨ ਦੇ ਵਿੱਚ ਜੈਸਪਰ ਐਵਨਿਊ 'ਤੇ ਆ। ਸੋ ਇਹ ਮੇਨ ਰੋਡ ਆ ਡਾਊਨਟਾਊਨ ਦੇ ਵਿੱਚ। ਸੋ ਤੁਸੀਂ ਬਿਲਡਿੰਗਸ ਚੈੱਕ ਕਰ ਸਕਦੇ ਹੋ ਇੱਥੇ ਕਿੱਦਾਂ ਦੀਆਂ ਹੈਗੀਆਂ ਨੇ, ਕਿੱਦਾਂ ਦਾ ਇਨਵਾਇਰਮੈਂਟ ਆ ਡਾਊਨਟਾਊਨ ਦਾ ਇੱਥੇ। ਅਤੇ ਇਸ ਤੋਂ ਬਾਅਦ ਹੁਣ ਤੁਹਾਨੂੰ ਮੈਂ ਲੈ ਕੇ ਜਾਊਂਗਾ 104 ਐਵਨਿਊ। ਸੋ 104 ਐਵਨਿਊ ਵੀ ਐਡਮਿੰਟਨ ਦਾ ਜਿਹੜਾ ਡਾਊਨਟਾਊਨ ਹੈ ਉਹਦੀ ਇੱਕ ਮੇਨ ਸਟਰੀਟ ਆ, ਜਿੱਥੇ ਕਿ ਮੈਕੀਵਨ ਯੂਨੀਵਰਸਿਟੀ ਹੈ ਇੱਥੇ, ਅਤੇ ਯੂਨੀਵਰਸਿਟੀ ਆਫ ਅਲਬਰਟਾ ਵੀ ਹੈਗੀ ਹੈ ਇੱਥੇ। ਸੋ ਤੁਹਾਨੂੰ ਮੈਂ ਰੋਜਰਸ ਪਲੇਸ ਵੀ ਦਿਖਾ ਕੇ ਲੈ ਕੇ ਆਉਣਾ ਵਾ, ਜਿੱਥੇ ਕਿ ਗੇਮਸ ਹੁੰਦੀਆਂ ਨੇ, ਓਇਲਰਸ ਦੀਆਂ ਗੇਮਸ ਹੁੰਦੀਆਂ ਨੇ, ਜਿਵੇਂ ਆਈਸ ਹਾਕੀ ਖੇਡਦੇ ਨੇ ਕਨਾ ਇੱਥੇ, ਜਿਵੇਂ ਐਡਮਿੰਟਨ ਦੀ ਓਇਲਰਸ ਦੀ ਟੀਮ ਹੈਗੀ ਆ। ਸੋ ਸਾਰੀਆਂ ਜਿਹੜੀਆਂ ਗੇਮਸ ਹੁੰਦੀਆਂ ਨੇ ਰੋਜਰਸ ਪਲੇਸ ਦੇ ਵਿੱਚ ਹੁੰਦੀਆਂ ਨੇ। ਅਤੇ ਉਸ ਤੋਂ ਬਾਅਦ ਜਿਹੜਾ ਹੁਣ ਇੱਕ ਨਵਾਂ ਈਵੈਂਟ ਆ ਰਿਹਾ, ਦਿਲਜੀਤ ਦੋਸਾਂਝ ਦਾ ਇੱਥੇ ਈਵੈਂਟ ਹੋਣਾ ਆ। ਸੋ ਉਹ ਵੀ ਇਸ ਵਾਰੀ ਰੋਜਰਸ ਪਲੇਸ ਦੇ ਵਿੱਚ ਹੀ ਹੋਣਾ ਵਾ। ਅੱਗੇ ਪਹਿਲਾਂ ਐਕਸਪੋ ਸੈਂਟਰ 'ਚ ਹੁੰਦਾ ਸੀਗਾ, ਪਰ ਇਸ ਵਾਰੀ ਕਹਿੰਦੇ ਰੋਜਰਸ ਪਲੇਸ 'ਚ ਹੋਊਗਾ, ਕਿਉਂਕਿ ਬਹੁਤ ਜ਼ਿਆਦਾ ਪਾਪੂਲੇਸ਼ਨ ਐਡਮਿੰਟਨ 'ਚ ਆ ਗਈ ਆ, ਅਤੇ ਐਕਸਪੋ ਸੈਂਟਰ ਵਿੱਚ ਇੰਨੇ ਅਕੋਮੋਡੇਟ ਨਹੀਂ ਹੋ ਸਕਦੇ। ਤਾਂ ਕਰਕੇ ਵੱਡੇ ਲੈਵਲ 'ਤੇ ਪ੍ਰੋਗਰਾਮ ਹੋਣਾ ਹੈ ਇਸ ਵਾਰੀ, ਅਤੇ ਮੇ ਦੇ ਵਿੱਚ ਦਿਲਜੀਤ ਦੋਸਾਂਝ ਨੇ, ਆਈ ਥਿੰਕ ਮੇ 9 ਨੂੰ ਐਡਮਿੰਟਨ ਦੇ ਵਿੱਚ ਹੋਊਗਾ ਪ੍ਰੋਗਰਾਮ। ਚਲੋ ਆਪਾਂ ਹੁਣ ਉੱਥੇ ਚੱਲਦੇ ਹਾਂ।
ਹੁਣ ਆਪਾਂ ਆ ਗਏ ਆ 104 ਐਵਨਿਊ ਤੇ 104 ਸਟਰੀਟ। ਸੋ 104 ਐਵਨਿਊ ਤੇ 104 ਸਟਰੀਟ ਜਿਹੜੀ ਆ ਇਹ ਜ਼ਿਆਦਾਤਰ ਪਾਪੂਲਰ ਇਸ ਕਰਕੇ ਆ ਕਿਉਂਕਿ ਇੱਥੇ ਹੈਗਾ ਵਾ ਰੋਜਰਸ ਪਲੇਸ। ਸੋ ਰੋਜਰਸ ਪਲੇਸ ਇੱਕ ਅਰੀਨਾ ਹੈਗਾ ਵਾ, ਤੁਹਾਨੂੰ ਜਿਵੇਂ ਦੱਸਿਆ ਪਹਿਲਾਂ ਕਿ ਇੱਥੇ ਗੇਮਸ ਹੁੰਦੀਆਂ ਨੇ ਜਿਵੇਂ ਹਾਕੀ ਦੀਆਂ ਅਤੇ ਜਿਵੇਂ ਕੌਨਸਰਟ ਵੀ ਹੁੰਦੇ ਨੇ। ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਕਿ ਮੈਂ ਦਿਲਜੀਤ ਦਾ ਕੌਨਸਰਟ ਵੀ ਇੱਥੇ ਹੋਣਾ ਆ, ਤੁਸੀਂ ਇੱਧਰਲੇ ਪਾਸੇ ਚੈੱਕਆਊਟ ਕਰੋ। ਸੋ ਇਹ ਹੈਗਾ ਬਹੁਤ ਵੱਡਾ ਅਰੀਨਾ, ਬਹੁਤ ਜ਼ਿਆਦਾ ਇੱਥੇ ਮਤਲਬ ਕਿ ਬਹੁਤ ਵੱਡੀਆਂ ਵੱਡੀਆਂ ਗੇਮਸ ਸਾਰੀਆਂ ਇੱਥੇ ਹੁੰਦੀਆਂ ਨੇ। ਦੂਜੀ ਕੰਟਰੀ ਤੋਂ ਇੱਥੇ ਟੀਮਸ ਆਉਂਦੀਆਂ ਨੇ, ਜਿਵੇਂ ਲੋਸ ਏਂਜਲਸ ਦੀ ਟੀਮ ਹੈ ਹਾਕੀ ਦੀ, ਜਾਂ ਫਿਰ ਤੁਸੀਂ ਕਨਕਸ ਹੋ ਗਈ ਆਪਣੀ ਵੈਨਕੂਵਰ ਦੀ, ਅਤੇ ਕੈਲਗਰੀ ਫਲੇਮਸ, ਸਾਰੀਆਂ ਗੇਮਸ ਇਸ ਅਰੀਨਾ ਦੇ ਵਿੱਚ ਹੁੰਦੀਆਂ ਨੇ। ਸੋ ਬਹੁਤ ਵੱਡਾ ਬਣਾਇਆ ਹੋਇਆ ਇਹ ਅਰੀਨਾ ਅਤੇ ਇਹਨੂੰ ਰੋਜਰਸ ਪਲੇਸ ਕਹਿੰਦੇ ਆ, ਤਾਂ ਹੀ ਇਹ ਜਗ੍ਹਾ ਜ਼ਿਆਦਾ ਪਾਪੂਲਰ ਹੈਗੀ ਆ। ਇੱਥੇ ਤਾਂ ਜਿੱਦਣ ਗੇਮ ਹੁੰਦੀ ਆ ਆਹ ਸਟਰੀਟ ਪੂਰੀ ਫੁੱਲ ਹੁੰਦੀ ਆ, ਪੂਰਾ ਇੱਥੇ ਕਰਾਊਡ ਹੁੰਦਾ ਵਾ। ਅਤੇ ਇਸੇ ਸਟਰੀਟ ਦੇ ਉੱਤੇ ਮੈਕੀਵਨ ਯੂਨੀਵਰਸਿਟੀ ਵੀ ਹੈ ਮੇਰੇ ਬਿਲਕੁਲ ਉਹ ਪਿਛਲੇ ਪਾਸੇ, ਜਿਹਦੇ ਆਪਾਂ ਦੇਖਦੇ ਹਾਂ ਪਿਛਲੇ ਪਾਸੇ ਉੱਥੇ ਸਾਹਮਣੇ ਇੱਕ ਮੈਕੀਵਨ ਯੂਨੀਵਰਸਿਟੀ ਆ ਜਿਹੜੀ ਕਿ ਬਹੁਤ ਜ਼ਿਆਦਾ ਇੱਥੇ ਪਾਪੂਲਰ ਯੂਨੀਵਰਸਿਟੀ ਆ ਐਡਮਿੰਟਨ ਦੀ। ਅਤੇ ਆਪਾਂ ਤੁਹਾਨੂੰ ਤੁਰ ਕੇ ਚੱਲਦੇ ਹਾਂ ਅੱਗੇ, ਤੁਹਾਨੂੰ ਦਿਖਾ ਕੇ ਲੈ ਕੇ ਆਉਣਾ ਆ ਜਾਓ। ਆਪਾਂ ਹੁਣ ਇੱਕ ਬਲੋਕ ਤੁਰ ਕੇ ਆਏ ਹਾਂ, ਦੇਖੋ ਆਪਾਂ ਹੁਣ ਹੈਗੇ ਹਾਂ 105 ਸਟਰੀਟ ਅਤੇ 104 ਐਵਨਿਊ। ਐਵਨਿਊ ਆਪਾਂ ਸੇਮ ਤਾਂ ਹੀ ਹੈ, ਪਰ ਸਟਰੀਟ ਜਿਹੜੀ ਆਪਾਂ ਇੱਕ ਬਲੋਕ ਉੱਧਰੋਂ ਤੁਰ ਕੇ ਇੱਧਰ ਆ ਗਏ ਹਾਂ। ਅਤੇ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਮੈਕੀਵਨ ਯੂਨੀਵਰਸਿਟੀ। ਸੋ ਇਹ ਵੀ ਯੂਨੀਵਰਸਿਟੀ ਡਾਊਨ ਟਾਊਨ ਦੇ ਵਿੱਚ ਆ, ਅਤੇ ਇੱਥੇ ਸਾਰੇ ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਨੇ ਇੰਡੀਆ ਤੋਂ ਆਉਂਦੇ ਨੇ ਇਸ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਲੈਂਦੇ ਨੇ, ਅਤੇ ਇਹਨਾਂ ਦਾ ਵੀਜ਼ਾ ਜਿਹੜਾ ਬਹੁਤ ਜਲਦੀ ਲੱਗਦਾ ਇਹ ਯੂਨੀਵਰਸਿਟੀ ਦੇ ਵਿੱਚ। ਅਤੇ ਮੇਰਾ ਜਿਹੜਾ ਬ੍ਰਦਰ ਇਨ ਲਾਅ ਸੀਗਾ ਉਹਨੇ ਵੀ ਇਸੇ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਲਈ ਸੀਗੀ ਲਾਸਟ ਈਅਰ, ਅਤੇ ਪਹਿਲੀ ਵਾਰ 'ਚ ਵੀਜ਼ਾ ਅਪਰੂਵ ਹੋ ਕੇ ਉਹਦਾ ਆ ਗਿਆ ਸੀਗਾ। ਅਤੇ ਇਸੇ ਯੂਨੀਵਰਸਿਟੀ ਦੇ ਵਿੱਚ ਜੇ ਤੁਸੀਂ ਆਪਣੀ ਅਪਲਾਈ ਕਰਦੇ ਹੋ, ਅਤੇ ਬਹੁਤ ਜ਼ਿਆਦਾ ਵਧੀਆ ਕੋਰਸਿਸ ਨੇ ਇੱਥੇ, ਅਤੇ ਇਹਦੀ ਵੈਲਿਊ ਵੀ ਬਹੁਤ ਜ਼ਿਆਦਾ, ਬਹੁਤ ਪਾਪੂਲਰ ਯੂਨੀਵਰਸਿਟੀ ਆ ਇਹ ਐਡਮਿੰਟਨ ਦੀ। ਹੁਣ ਆਪਾਂ ਇਸ ਤੋਂ ਬਾਅਦ ਜਾਣਾ ਵਾ ਯੂਨੀਵਰਸਿਟੀ ਆਫ ਅਲਬਰਟਾ, ਤੁਹਾਨੂੰ ਦਿਖਾ ਕੇ ਲੈ ਕੇ ਆਉਂਦਾ ਵਾ, ਚਲੋ ਫਿਰ ਆ ਜਾਓ। ਆਪਾਂ ਹੁਣ ਆ ਗਏ ਹਾਂ ਇੱਕ ਹੋਰ ਸਪੋਟ 'ਤੇ ਜਿੱਥੋਂ ਦੀ ਐਡਮਿੰਟਨ ਡਾਊਨ ਟਾਊਨ ਦਾ ਵਿਊ ਬਹੁਤ ਵਧੀਆ ਦਿਖਦਾ ਆ, ਅਤੇ ਇਹ ਹੈਗੀ ਆ ਸਸਕੈਚੂਅਨ ਡਰਾਈਵ। ਤੁਹਾਨੂੰ ਮੈਂ ਇਹਦਾ ਐਡਰੈਸ ਵੀ ਦਿਖਾ ਦਿੰਦਾ ਹਾਂ, ਪਹਿਲਾਂ ਤੁਸੀਂ ਵਿਊ ਚੈੱਕ ਕਰ ਲਓ ਕਿ ਇੱਥੋਂ ਦੀ ਐਡਮਿੰਟਨ ਡਾਊਨ ਟਾਊਨ ਦਾ ਵਿਊ ਦੇਖ ਲਓ ਪਿਛਲੇ ਪਾਸੇ ਮੇਰੇ। ਸੋ ਤੁਸੀਂ ਇਹ ਦੇਖੋ ਮੇਨ ਜਿਹੜਾ ਵਿਊ, ਪਹਿਲਾਂ ਆਪਾਂ ਉਹ ਬਿਲਡਿੰਗ ਤੁਸੀਂ ਦੇਖ ਰਹੇ ਹੋ ਜਿਹੜੀ ਸਾਹਮਣੇ ਰੈੱਡ ਬਿਲਡਿੰਗ ਜਿਹੜੀ ਤੁਸੀਂ ਦੇਖੀ ਸੀਗੀ, ਆਪਾਂ ਉੱਥੋਂ ਦੀ ਹੁਣੇ ਆਏ ਹਾਂ, ਆਹ ਵਾਲੀ ਬਿਲਡਿੰਗ ਦੇ ਵਿੱਚੋਂ ਆਪਾਂ ਹੁਣੇ ਆਏ ਸੀਗੇ, ਅਤੇ ਆਪਾਂ ਹੁਣ ਦੂਜੀ ਸਾਈਡ 'ਤੇ ਆ ਗਏ ਹਾਂ। ਅਤੇ ਇਹ ਹੈਗਾ ਵਾ ਸਸਕੈਚੂਅਨ ਡਰਾਈਵ ਤੋਂ ਡਾਊਨ ਟਾਊਨ ਐਡਮਿੰਟਨ ਦਾ ਵਿਊ। ਸੋ ਇਹ ਰਾਤ ਨੂੰ ਵੀ ਵਿਊ ਬਹੁਤ ਸੋਹਣਾ ਲੱਗਦਾ ਇੱਥੋਂ ਦੀ, ਕਿਉਂਕਿ ਜਿਹੜਾ ਬ੍ਰਿਜ ਆ ਇਹਨਾਂ ਨੇ ਨਵਾਂ ਬ੍ਰਿਜ ਬਣਾਇਆ ਨੀਚੇ ਜਿਹੜਾ ਵਾਈਟ ਕਲਰ ਤੁਸੀਂ ਦੇਖ ਰਹੇ ਹੋ ਇਹ। ਸੋ ਇਹੀ ਮੇਨ ਜਿਹੜਾ ਵਿਊ ਹੈਗਾ ਐਡਮਿੰਟਨ ਡਾਊਨ ਟਾਊਨ ਦਾ, ਅਤੇ ਸਾਰੇ ਲੋਕ ਇੱਥੇ ਆ ਕੇ ਪਿਕਚਰਸ ਖਿਚਾਉਂਦੇ ਨੇ ਸਸਕੈਚੂਅਨ ਡਰਾਈਵ ਦੇ ਉੱਤੇ ਆ ਕੇ, ਅਤੇ ਰਾਤ ਦਾ ਵਿਊ ਵੀ ਬੜਾ ਸੋਹਣਾ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਰਾਤ ਨੂੰ ਵੀ ਤੁਹਾਨੂੰ ਮੈਂ ਆ ਕੇ ਇੱਥੇ ਦਿਖਾਵਾਂ ਵੀ ਕਿੱਦਾਂ ਦਾ ਵਿਊ ਹੈਗਾ ਨਾਈਟ ਵਿਊ ਇੱਥੇ ਦਾ, ਤੁਸੀਂ ਕਮੈਂਟ ਡਾਊਨ ਬਿਲੋ ਕਰੋ, ਤੁਹਾਨੂੰ ਮੈਂ ਰਾਤ ਦਾ ਵੀ ਜਾ ਕੇ ਤੁਹਾਨੂੰ ਦਿਖਾ ਦੂੰਗਾ। ਸੋ ਜੇ ਤੁਸੀਂ ਇੱਥੇ ਰਿਲੈਕਸ ਕਰਨ ਆਉਣਾ ਵਾ, ਜਿਹੜੀ ਇਹ ਲੋਕੇਸ਼ਨ ਤੁਹਾਨੂੰ ਮੈਂ ਦਿਖਾਈ ਹੈ ਹੁਣੇ, ਸੋ ਇਹਦਾ ਤੁਹਾਨੂੰ ਮੈਂ ਐਡਰੈਸ ਦੱਸ ਦਿੰਦਾ ਹਾਂ। ਸੋ ਇਹਦਾ ਐਡਰੈਸ ਹੈਗਾ ਸਸਕੈਚੂਅਨ ਡਰਾਈਵ ਅਤੇ 106 ਸਟਰੀਟ। ਤੁਸੀਂ ਪਿੱਛੇ ਦੇਖਦੇ ਪਏ ਹੋ ਸਸਕੈਚੂਅਨ ਡਰਾਈਵ, ਅਤੇ 106 ਜਿਹੜਾ ਉਹ ਡੰਡਾ ਲੱਗਿਆ ਉੱਥੇ ਲਿਖਿਆ ਹੋਇਆ 106 ਸਟਰੀਟ, ਤੁਹਾਨੂੰ ਕੋਲੇ ਜਾ ਕੇ ਵੀ ਦਿਖਾ ਦਿੰਦਾ। ਚਲੋ ਆ ਜਾਓ ਫਿਰ ਆਪਾਂ ਕੋਲੇ ਚੱਲਦੇ ਹਾਂ। ਸੋ ਇਹ ਹੈਗੀ ਆ 106 ਸਟਰੀਟ ਅਤੇ ਸਸਕੈਚੂਅਨ ਡਰਾਈਵ, ਅਤੇ ਮੇਰੇ ਪਿਛਲੇ ਪਾਸੇ ਜਿਹੜਾ ਉੱਧਰਲੀ ਸਾਈਡ 'ਤੇ ਆਪਾਂ ਹੁਣ ਉੱਥੋਂ ਦੀ ਆਏ ਹਾਂ ਸਾਹਮਣੇ ਉਹਦੀ, ਅਤੇ ਉੱਥੋਂ ਦੀ ਆਪਾਂ ਨੂੰ ਇਹ ਵਿਊ ਪੁਆਇੰਟ ਦਿਖਦਾ ਵਾ ਡਾਊਨ ਟਾਊਨ ਦਾ ਪੂਰਾ, ਜਿਹੜਾ ਉੱਪਰੋਂ ਤੁਹਾਨੂੰ ਮੈਂ ਹੁਣੇ ਦਿਖਾਇਆ। ਅਤੇ ਜਿਵੇਂ ਤੁਹਾਨੂੰ ਹੁਣ ਮੈਂ ਦੱਸਿਆ ਆਪਾਂ ਤੁਹਾਨੂੰ ਵਾਈਟ ਐਵਨਿਊ ਦਿਖਾ ਕੇ ਲੈ ਕੇ ਆਉਣਾ ਆ, ਕਿ ਜਿੱਥੇ ਕਿ ਮਤਲਬ ਕਿ ਜਿਹੜਾ ਮੇਨ ਸਟਰੀਟ ਜਿਹੜੀ ਇੱਥੇ ਹੋਰ ਡਾਊਨ ਟਾਊਨ ਜਿਹੜੀ ਹੈਗੀ ਆ ਵਾਈਟ ਐਵਨਿਊ ਹੈਗਾ ਇੱਥੇ, ਜਿਹੜੀ ਕਿ ਹੈਪਨਿੰਗ ਸਟਰੀਟ ਆ, ਜਿਹਨੂੰ ਕਿ ਜਿੱਥੇ ਬਹੁਤ ਸਾਰੇ ਨਾਈਟ ਕਲੱਬ ਹੈਗੇ ਨੇ, ਬਾਰ ਹੈਗੇ ਨੇ, ਰੈਸਟੋਰੈਂਟਸ ਹੈਗੇ ਨੇ, ਤੁਸੀਂ ਫੂਡ ਖਾਣ ਦੇ ਸ਼ੌਕੀਨ ਹੈਗੇ ਹੋ, ਸਾਰੇ ਰੈਸਟੋਰੈਂਟਸ ਜਿਹੜੇ ਨੇ ਮੇਨ ਰੈਸਟੋਰੈਂਟਸ ਗੋਰਿਆਂ ਵਾਲੇ ਰੈਸਟੋਰੈਂਟ ਮੇਨਲੀ ਜਿਹੜੇ ਹੈਗੇ ਨੇ ਉਹ ਸਾਰੇ ਉਸੇ ਸਟਰੀਟ 'ਤੇ ਨੇ। ਨਾਈਟ ਕਲੱਬ ਵਗੈਰਾ ਨਾਈਟ ਲਾਈਫ ਜਿਹੜੀ ਆ ਜ਼ਿਆਦਾਤਰ ਉਸੇ ਸਟਰੀਟ ਦੀ ਹੈਗੀ ਆ। ਚਲੋ ਫਿਰ ਆਪਾਂ ਹੁਣ ਚੱਲਦੇ ਹਾਂ ਨੈਕਸਟ ਆਪਣੀ ਡੈਸਟੀਨੇਸ਼ਨ 'ਤੇ ਵਾਈਟ ਐਵਨਿਊ। ਆ ਜਾਓ ਆਪਾਂ ਹੁਣ ਆ ਗਏ ਹਾਂ ਵਾਈਟ ਐਵਨਿਊ 'ਤੇ। ਸੋ ਜਿਵੇਂ ਤੁਹਾਨੂੰ ਦੱਸਿਆ ਪਹਿਲਾਂ ਵੀ ਇਹ ਜਿਹੜੀ ਲੋਕੇਸ਼ਨ ਆ, ਇਹ ਜਿਹੜੀ ਸਟਰੀਟ ਹੈਗੀ ਆ ਵਾਈਟ ਐਵਨਿਊ, ਇੱਥੇ ਬਹੁਤ ਸਾਰੇ ਵਧੀਆ ਵਧੀਆ ਰੈਸਟੋਰੈਂਟਸ ਨੇ। ਫੂਡ ਜੇ ਤੁਸੀਂ ਖਾਣ ਨੂੰ ਪਸੰਦ ਕਰਦੇ ਹੋ ਫੂਡ ਹੀ ਹੈਗੇ ਹੋ, ਅਤੇ ਇੱਥੇ ਬਹੁਤ ਸਾਰੇ ਰੈਸਟੋਰੈਂਟਸ ਬਹੁਤ ਵਧੀਆ ਵਧੀਆ ਹੈਗੇ ਆ। ਸੋ ਜਿਵੇਂ ਤੁਸੀਂ ਮੇਰੇ ਪਿੱਛੇ ਦੇਖਦੇ ਪਏ ਹੋ ਕਿ ਆਹ ਇੱਕ ਕੈਫੇ ਹੈਗਾ ਆ,
ਕੈਫੇ ਐਂਡ ਰੈਸਟੋਰੈਂਟ। ਸੋ ਇਹਦੀ ਲੋਕੇਸ਼ਨ ਬਹੁਤ ਵਧੀਆ ਵਾ ਅਤੇ ਬਹੁਤ ਵਧੀਆ ਰੈਸਟੋਰੈਂਟ ਹੈਗਾ ਇਹ, ਅਤੇ ਉਹਦੇ ਪਿਛਲੇ ਪਾਸੇ ਸਾਹਮਣੇ ਹੋਰ ਤੁਸੀਂ ਦੇਖਦੇ ਹੋ ਕੁਏਅਰਸ ਪੱਬ ਵੀ ਹੈਗਾ। ਅਤੇ ਜੇ ਤੁਸੀਂ ਮੇਰੇ ਪਿਛਲੇ ਪਾਸੇ ਹੋਰ ਆਪਾਂ ਜੇ ਘੁੰਮ ਕੇ ਦੇਖਦੇ ਹਾਂ ਅਤੇ ਇੱਧਰਲੀ ਸਾਈਡ 'ਤੇ ਰੈਮਡੀ ਕੈਫੇ ਹੈਗਾ ਆ, ਜਿਵੇਂ ਲਿਖਿਆ ਹੋਇਆ 20 ਸਪਾਈਸੀ ਡਰਿੰਕ ਚਾਏ। ਅਤੇ ਇਹਨਾਂ ਦੀ ਜੇ ਤੁਸੀਂ ਚਾਏ ਪੀਓਗੇ, ਕਸ਼ਮੀਰੀ ਚਾਏ ਇਹਨਾਂ ਦੀ ਇੰਨੀ ਜ਼ਿਆਦਾ ਪਾਪੂਲਰ ਹੈਗੀ ਹੈ ਨਾ, ਅਤੇ ਇੰਨੀ ਜ਼ਿਆਦਾ ਸਵਾਦ ਹੈ, ਤੁਸੀਂ ਉਹ ਜ਼ਰੂਰ ਟਰਾਈ ਕਰਿਓ। ਅਤੇ ਮੈਂ ਫੂਡ ਵਲੌਗ ਵੀ ਬਣਾਉਣਾ ਵਾ, ਤੁਹਾਨੂੰ ਦਿਖਾਊਂਗਾ ਅਲੱਗ ਅਲੱਗ ਲੋਕੇਸ਼ਨ। ਥੋੜ੍ਹੀ ਆਵਾਜ਼ ਆ ਗਈ, ਕੋਈ ਗੱਲ ਨਹੀਂ, ਅਤੇ ਤੁਹਾਨੂੰ ਮੈਂ ਲੋਕੇਸ਼ਨਸ ਦਿਖਾਊਂਗਾ ਵਧੀਆ ਵਧੀਆ ਫੂਡ ਵਾਲੀਆਂ ਖਾਣ ਵਾਲੀਆਂ, ਉਹ ਮੇਰਾ ਮੇ ਬੀ ਨੈਕਸਟ ਵਲੌਗ ਹੋਊਗਾ। ਅਤੇ ਚਲੋ ਤੁਹਾਨੂੰ ਮੈਂ ਲੋਕੇਸ਼ਨ ਦਿਖਾ ਦਿੰਦਾ ਇਹ ਕਿਹੜੀ ਲੋਕੇਸ਼ਨ ਹੈਗੀ ਆ। ਸੋ ਇਹ ਸਟਰੀਟ ਤੁਸੀਂ ਐਡਮਿੰਟਨ ਦੀ ਜ਼ਰੂਰ ਜ਼ਿਆਦਾ ਚੈੱਕਆਊਟ ਕਰਿਓ, ਮਤਲਬ ਕਿ ਵਧੀਆ ਚੀਜ਼ਾਂ ਇੱਥੇ ਹੈਗੀਆਂ ਨੇ ਖਾਣ ਪੀਣ ਵਾਸਤੇ ਵੀ ਅਤੇ ਉੱਦਾਂ ਨਾਈਟ ਲਾਈਫ ਵਾਸਤੇ ਵੀ। ਅਤੇ ਤੁਸੀਂ ਐਡਰੈਸ ਨੋਟ ਕਰ ਲਓ ਇਹਦਾ, ਉੱਧਰ ਸਾਈਡ ਦਿਖਾਓ ਇਹਨਾਂ ਨੂੰ, 82nd Avenue। ਸੋ ਇਹ ਹੈਗਾ ਵਾ 82nd Avenue ਅਤੇ 105 Street। ਸੋ 82nd Avenue ਨੂੰ ਵਾਈਟ ਐਵਨਿਊ ਕਹਿੰਦੇ ਆ, ਅਤੇ ਇਹ ਸਾਰਾ ਜਿਹੜਾ ਮੇਨ ਇੰਟਰਸੈਕਸ਼ਨ ਇੱਥੇ ਦਾ ਹੈਗਾ, ਆਪਾਂ 105 Street 'ਤੇ ਖੜ੍ਹੇ ਹਾਂ, ਅਤੇ ਇਹ ਰੈਮਡੀ ਕੈਫੇ ਸੀਗਾ। ਹਾਂਜੀ, ਅਤੇ ਹੁਣ ਆਪਾਂ ਆ ਗਏ ਹਾਂ ਯੂਨੀਵਰਸਿਟੀ ਆਫ ਅਲਬਰਟਾ ਨੌਰਥ ਕੈਂਪਸ ਦੇ ਵਿੱਚ। ਜਿਵੇਂ ਤੁਸੀਂ ਦੇਖਿਆ ਵਾ ਇਹ ਹੈਗੀ ਆ 112 Street, ਬਿਲਕੁਲ ਵਾਈਟ ਐਵਨਿਊ ਦੇ ਬਿਲਕੁਲ ਨਾਲ ਹੀ ਹੈਗੀ ਆ ਇਹ, ਅਤੇ ਸਭ ਤੋਂ ਜ਼ਿਆਦਾ ਜਿਹੜੀ ਵੱਡੀ ਯੂਨੀਵਰਸਿਟੀ ਹੈ ਇਹ ਐਡਮਿੰਟਨ ਦੀ। ਸੋ ਇਹ ਉਹੀ ਯੂਨੀਵਰਸਿਟੀ ਹੈ, ਸੋ ਬਹੁਤ ਸਾਰੇ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਨੇ ਉਹ ਇੱਥੇ ਆਉਂਦੇ ਨੇ, ਪਰ ਇੱਥੇ ਰਿਕੁਆਇਰਮੈਂਟਸ ਬਹੁਤ ਜ਼ਿਆਦਾ ਨੇ। ਸੋ ਜੇ ਤੁਸੀਂ ਬਹੁਤ ਲੱਕੀ ਹੋਵੋਗੇ, ਜੇ ਤੁਹਾਡੇ ਸਕੋਰ ਵਧੀਆ ਹੈਗੇ ਨੇ ਜਿੱਥੋਂ ਤੁਸੀਂ ਆ ਰਹੇ ਹੋ ਅਤੇ ਰਿਕੁਆਇਰਮੈਂਟਸ ਤੁਸੀਂ ਮੀਟ ਕਰਦੇ ਹੋ, ਤੁਹਾਨੂੰ ਤਾਂ ਹੀ ਇੱਥੇ ਐਡਮਿਸ਼ਨ ਮਿਲਦੀ ਹੈ। ਮਤਲਬ ਕਿ ਸਭ ਤੋਂ ਜਿਹੜੀ ਵਧੀਆ ਯੂਨੀਵਰਸਿਟੀ ਜਿਵੇਂ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਵਾ, ਸੋ ਉਵੇਂ ਹੀ ਇਹ ਅਲਬਰਟਾ ਦੀ ਯੂਨੀਵਰਸਿਟੀ ਆਫ ਅਲਬਰਟਾ ਐਡਮਿੰਟਨ ਦੇ ਵਿੱਚ ਯੂਨੀਵਰਸਿਟੀ ਹੈਗੀ ਹੈ। ਹਾਂਜੀ, ਹੁਣ ਆਪਾਂ ਆ ਗਏ ਹਾਂ ਯੂਨੀਵਰਸਿਟੀ ਆਫ ਅਲਬਰਟਾ ਦੇ ਬਿਲਕੁਲ ਬਾਹਰ ਖੜ੍ਹੇ ਹਾਂ। ਤੁਸੀਂ ਮੇਰੇ ਦੇਖ ਰਹੇ ਹੋ ਪਿੱਛੇ ਸਾਈਨ ਲੱਗਿਆ ਹੋਇਆ ਯੂਨੀਵਰਸਿਟੀ ਆਫ ਅਲਬਰਟਾ। ਸੋ ਇਹ ਸਾਰੀ ਜਿਹੜੀ ਸਟਰੀਟ ਹੈਗੀ ਆ, ਆਪਾਂ ਹੁਣ 87 Avenue 'ਤੇ ਖੜ੍ਹੇ ਹਾਂ, ਅਤੇ ਇਹ ਸਾਰੀ ਸਟਰੀਟ ਯੂਨੀਵਰਸਿਟੀ ਆਫ ਅਲਬਰਟਾ ਦੀ ਹੈ, ਅਤੇ ਬਹੁਤ ਜ਼ਿਆਦਾ ਮੈਸਿਵ ਵੱਡੀ ਯੂਨੀਵਰਸਿਟੀ ਹੈ ਐਡਮਿੰਟਨ ਦੇ ਵਿੱਚ ਯੂਨੀਵਰਸਿਟੀ ਆਫ ਅਲਬਰਟਾ। ਅਤੇ ਤੁਹਾਨੂੰ ਪਤਾ ਹੀ ਹੈ ਕਿ ਐਡਮਿੰਟਨ ਜਿਹੜੀ ਹੈ ਕੈਪੀਟਲ ਹੈਗੀ ਆ ਅਲਬਰਟਾ ਦੀ, ਸੋ ਤਾਂ ਕਰਕੇ ਇਹ ਯੂਨੀਵਰਸਿਟੀ ਐਡਮਿੰਟਨ ਦੇ ਵਿੱਚ ਹੀ ਹੈਗੀ ਹੈ, ਅਤੇ ਇਹਦੇ ਵਿੱਚ ਬਹੁਤ ਸਾਰੀਆਂ ਫੈਕਲਟੀਜ਼ ਹੈਗੀਆਂ ਨੇ, ਜਿਵੇਂ ਕਿ ਸਾਇੰਸ ਵਾਲਾ ਡਿਪਾਰਟਮੈਂਟ ਹੋ ਗਿਆ, ਜੇ ਤੁਸੀਂ ਸਾਇੰਸ ਬਾਰੇ ਕਰਨੀ ਹੈ ਐਜੂਕੇਸ਼ਨ, ਜਿਹੜੀ ਮਰਜ਼ੀ ਤੁਸੀਂ ਐਜੂਕੇਸ਼ਨ ਕਰਨੀ ਹੈ, ਤੁਸੀਂ ਮੈਥ ਹੋ ਗਿਆ ਜਾਂ ਤੁਸੀਂ ਬਿਜ਼ਨਸ ਫੈਕਲਟੀ, ਤੁਸੀਂ ਇੱਥੇ ਪੜ੍ਹ ਸਕਦੇ ਹੋ ਇੱਥੇ ਆ ਕੇ। ਪਰ ਇੱਥੇ ਦੀਆਂ ਰਿਕੁਆਇਰਮੈਂਟਸ ਬਹੁਤ ਜ਼ਿਆਦਾ ਹਾਈ ਹੁੰਦੀਆਂ ਨੇ, ਮਤਲਬ ਕਿ ਐਡਮਿਸ਼ਨ ਲੈਣੀ ਇੰਨੀ ਈਜ਼ੀ ਨਹੀਂ ਹੈਗੀ ਇਸ ਯੂਨੀਵਰਸਿਟੀ ਦੇ ਵਿੱਚ। ਤੁਸੀਂ ਬਹੁਤ ਲੱਕੀ ਹੋਵੋਗੇ ਜੇ ਤੁਹਾਨੂੰ ਇੱਥੇ ਐਡਮਿਸ਼ਨ ਮਿਲ ਜਾਂਦੀ ਹੈ, ਪਰ ਇਸ ਯੂਨੀਵਰਸਿਟੀ ਦੀ ਵੈਲਿਊ ਬਹੁਤ ਜ਼ਿਆਦਾ ਆ, ਤੁਹਾਨੂੰ ਜੋਬ ਓਪਰਚੁਨਿਟੀਜ਼ ਬਹੁਤ ਜ਼ਿਆਦਾ ਮਿਲਦੀਆਂ ਜੇ ਤੁਸੀਂ ਇੱਥੇ ਪੜ੍ਹਦੇ ਹੋ। ਸੋ ਤੁਹਾਨੂੰ ਮੈਂ ਸਾਰਾ ਹੁਣ ਐਡਮਿੰਟਨ ਡਾਊਨ ਟਾਊਨ ਦਾ ਤੁਹਾਨੂੰ ਮੈਂ ਟੂਰ ਕਰਵਾਤਾ ਆ, ਸੋ ਤੁਸੀਂ ਦੇਖ ਲਿਆ ਆ ਕਿ ਇੱਥੇ ਕਿਹੜੀਆਂ ਕਿਹੜੀਆਂ ਚੀਜ਼ਾਂ ਹੈਗੀਆਂ ਨੇ, ਡਾਊਨ ਟਾਊਨ ਦਾ ਵਿਊ ਕਿੱਦਾਂ ਦਾ ਹੈਗਾ ਆ, ਅਤੇ ਕਿਹੜੀ ਜਗ੍ਹਾ 'ਤੇ ਕੀ ਹੈਗਾ ਆ। ਸੋ ਹੋਪਫੁਲੀ ਤੁਹਾਡੇ ਵਾਸਤੇ ਵਧੀਆ ਇਨਫੋਰਮੇਸ਼ਨ ਹੋਣੀ ਹੈ, ਜੇ ਤੁਹਾਨੂੰ ਵਧੀਆ ਲੱਗਿਆ ਇਹ ਵਲੌਗ ਅਤੇ ਤੁਹਾਨੂੰ ਇਨਫੋਰਮੇਸ਼ਨ ਵਧੀਆ ਲੱਗੀ ਹੈ, ਤੁਸੀਂ ਮੇਰੇ ਚੈਨਲ ਨੂੰ ਸਪੋਰਟ ਕਰਨ ਵਾਸਤੇ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਤੋ ਚਲੋ ਫਿਰ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਬਾਏ ਬਾਏ।